ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਅੱਜ ਅਕਾਲੀ ਆਗੂਆਂ ਵੱਲੋਂ ਪੱਤਰਕਾਰ ਵਾਰਤਾ ਕੀਤੀ ਗਈ ਹੈ ਜਿਸ ਦੇ ਵਿੱਚ ਅਕਾਲੀ ਦਲ ਦੀ ਕਈ ਮੈਂਬਰ ਪਹੁੰਚੇ। ਜਥੇਦਾਰ ਸਤਨਾਮ ਸਿੰਘ ਭਾਈ ਰੂਪਾ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਬਦਲਾ ਨੀਤੀ ਭਾਵਨਾ ਦੇ ਤਹਿਤ ਸਾਡੇ ਉੱਤੇ ਕਈ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ। ਕਾਂਗਰਸ ਦੀ ਸਰਕਾਰ ਬਣਦੇ ਹੀ ਸਾਡੇ ਪਿੰਡ ਭਾਈ ਰੂਪਾ ਵਿਧਾਇਕ ਕਾਂਗੜ ਦੇ ਵੱਲੋਂ 5 ਝੂਠੇ ਪਰਚੇ ਦਰਜ ਕਰਵਾਏ ਗਏ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਪਰਚੇ ਦੇ ਵਿੱਚ ਸਾਡਾ ਸਮਝੌਤਾ ਹੋ ਗਿਆ, 4 ਅਜੇ ਪੈਂਡਿੰਗ ਨੇ। ਉਹਨਾਂ ਕਿਹਾ ਕਿ ਇਹਨਾਂ ਦਾ ਮੁੱਖ ਮਕਸਦ ਸਾਨੂੰ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਕਰਨਾ ਹੈ। ਇੱਕ ਪਰਚੇ ਦੇ ਵਿੱਚ 8 ਲੋਕਾਂ ਨੂੰ ਫਸਾਇਆ ਗਿਆ ਅਤੇ ਕੁੱਲ 40 ਵਿਅਕਤੀਆਂ ਨੂੰ ਇਹਨਾਂ ਝੂਠੇ ਪਰਚਿਆਂ ਦੇ ਵਿੱਚ ਸ਼ਾਮਿਲ ਕੀਤਾ ਗਿਆ। ਅੱਜ ਦੀ ਪ੍ਰੈਸ ਕਲੱਬ 'ਚ ਆਉਣ ਦਾ ਸਾਡਾ ਮਕਸਦ ਇਹੀ ਹੈ ਜੀ। ਮੈਂ ਜਹੇਦਾਰ ਸਤਨਾਮ ਸਿੰਘ ਭਾਈ ਰੂਪਾ ਜ਼ਿਲ੍ਹਾ ਜੋੜ ਨਗਰ ਦੇ ਚੇਅਰਮੈਨ ਹਾਂ ਅਤੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਿੰਗ ਕਮੇਟੀ ਦਾ ਮੈਂਬਰ ਹਾਂ ਅਤੇ 8 ਸਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦਾ ਮੈਂਬਰ ਰਿਹਾ। ਸਾਨੂੰ ਠੀਕ ਆ, ਲੋਕਾਂ ਨੇ ਫਤਵਾ ਕਾਂਗਰਸ ਸਰਕਾਰ ਨੂੰ ਦਿੱਤਾ, ਅਸੀਂ ਲੋਕਾਂ ਦੇ ਫਤਵੇ ਨੂੰ ਮੰਨ ਲਿਆ, ਕਾਂਗਰਸ ਦੀ ਸਰਕਾਰ ਬਣ ਗਈ। ਸਾਨੂੰ ਬੜੀਆਂ ਉਮੀਦਾਂ ਸੀ ਵੀ ਜੋ ਕਾਂਗਰਸ ਨੇ ਵਾਅਦੇ ਕਰਿਆ ਜੇ ਉਹਦੇ ਪੂਰੇ ਉਤਮ, ਸਾਡਾ ਪੰਜਾਬ ਦਾ ਕਿਸਾਨ ਵੀ ਭਾਲ ਹੋ ਜੂ ਅਤੇ ਲੋਕਾਂ ਨੂੰ ਰੁਜ਼ਗਾਰ ਵੀ ਮਿਲ ਜੂ। ਪਰ ਜੋ ਹੁਣ ਸਰਕਾਰ ਦੀਆਂ ਨੀਤੀਆਂ ਬਦਲ ਲੁਭਾਵਨਾ ਵਾਲੀਆਂ ਆਉਣ, ਸਾਰੀ ਸਾਡੇ ਪਿੰਡ ਭਾਈ ਰੂਪੇ ਦੇ ਵਿੱਚ ਕਮ ਸੇ ਕਮ 40 ਬੰਦਿਆਂ ਦੇ ਪਰਚੇ ਦਰਜ ਕਰਤੇ। ਇੱਕ ਲੋਕਲ ਕਮੇਟੀ ਦਾ ਪ੍ਰਧਾਨ ਆ ਸਾਡੇ ਕੌਰ ਸਿੰਘ ਜਿਮਨ ਦਾ, ਉਹਦੇ ਪਰਿਵਾਰ 'ਤੇ ਇੱਕ ਮੈਂ ਜਹੇਦਾਰ ਵਰਕਿੰਗ ਕਮੇਟੀ ਦਾ ਮੈਂਬਰ ਹਾਂ ਸਤਨਾਮ ਸਿੰਘ ਭਾਈ ਰੂਪਾ, ਮੇਰੇ ਬੇਟੇ ਦੇ ਪ੍ਰਧਾਨ ਨਗਰ ਕੌਂਸਲ ਦਾ ਗੁਰਮੇਲ ਸਿੰਘ ਉਹਦੇ 'ਤੇ, ਮੇਰੇ NIR ਪੋਤੇ 'ਤੇ, ਭਾਂਜੇ 'ਤੇ ਅਤੇ ਮੇਰੇ ਬੇਟੇ 'ਤੇ NIR 'ਤੇ ਵੀ ਪਰਚੇ ਦਰਜ ਕਰਕੇ ਜੋ ਕਿ ਪੈ ਨਗਰ ਇਨਕੁਆਇਰੀ ਦੇ ਅੰਦਰ SSP ਸਾਹਿਬ ਕੋਲ ਇਨਕੁਆਇਰੀ ਪਈ ਆ। ਸਾਨੂੰ ਉਮੀਦ ਆ ਵੀ ਉਹ 'ਚ ਅਸੀਂ ਸੱਚੇ ਹੋਵਾਂਗੇ ਅਤੇ ਇਨਕੁਆਇਰੀ 'ਚ ਅਸੀਂ ਸਾਡਾ ਠੀਕ ਹੋ ਜੂ ਕੰਮ। ਅਤੇ ਹੁਣ ਫਿਰ ਬਦਲ ਵਾਲੂ ਭਾਵਨਾ ਨਾਲ ਸਾਡੇ 'ਤੇ ਪਰਚਾ ਕਰ ਰਹੇ ਆ ਵੀ ਇਹ ਦੋ ਬੰਦਿਆਂ ਨੂੰ, ਕੌਰ ਸਿੰਘ ਜਮੰਦਾ ਅਤੇ ਸਤਨਾਮ ਸਿੰਘ ਭਾਈ ਰੂਪਾ ਨੂੰ ਦਬਾ ਲਓ ਅਤੇ ਸਾਰੇ ਕਾਂਗੜ ਹਲਕੇ ਦੇ ਵਿਧਾਇਕ ਦੇ ਮਨ ਦੇ ਵਿੱਚ ਆਏ ਹਾਂ ਵੀ ਇੱਥੋਂ ਫਿਰ ਸਾਰੇ ਕਾਂਗਰਸੀ ਬਣ ਜਾਣਗੇ। ਇਹ ਉਹਨਾਂ ਦਾ ਮਕਸਦ ਆ। ਸਾਡੇ 'ਤੇ 5 ਪਰਚੇ ਹੋ ਗਏ ਜੀ, 40 ਬੰਦਿਆਂ ਦੇ ਹੋਏ ਆ, 8 ਬੰਦੇ ਇੱਕ ਪਰਚੇ 'ਚ ਪਾਉਂਦੇ ਆ, ਇੱਕ ਪਰਚੇ ਸਮਝੌਤਾ ਹੋ ਗਿਆ, 4 ਸਾਡੇ ਪਿੰਡ ਚੱਲ ਰਹੇ ਆ। ਅਸੀਂ ਅੱਜ SSP ਨੂੰ ਮਿਲ ਰਹੇ ਹਾਂ ਸ਼ਾਮ ਨੂੰ, ਹਾਂ SSP ਸਾਹਿਬ ਨੂੰ ਮਿਲ ਰਹੇ ਹਾਂ। ਮਲੂਕਾ ਸਾਹਿਬ ਨੇ ਕਿਹਾ ਵੀ ਉਹਨਾਂ ਨੂੰ ਮਿਲੋ, ਉੱਪਰੀ ਮਲੂਕਾ ਸਾਡੇ ਨਾਲ ਜਾਣਗੇ। ਉਦੋਂ ਬਾਅਦ ਅਸੀਂ ਮਲੂਕਾ ਸਾਹਿਬ ਨੇ ਗੱਲ ਕਰੀ ਆ ਵੀ ਅਸੀਂ ਆਪਦੇ ਹਲਕੇ ਦੇ ਸਾਰੇ ਲੋਕਾਂ ਦਾ ਵੱਡਾ ਇਕੱਠ ਕਰਕੇ ਧਰਨਾ ਦੇਵਾਂਗੇ ਥਾਣੇ 'ਚ, ਜਿਹੜੇ ਸਾਡੇ ਨਾਲ ਧੱਕੇ ਹੋ ਰਹੇ ਆ। ਬਠਿੰਡਾ ਤੋਂ ਰਾਜੇਸ਼ ਕੁਮਾਰ ਦੇ ਨਾਲ ਜੁਗਨੂ ਸ਼ਰਮਾ ਦੀ ਰਿਪੋਰਟ, ਜਗਤ ਸੇਵਕ, ਵੈਬ TV।